गुरु वाह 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 गुरु वाह। गुरु रूप गुरु प्यारी गुरु सवारी सत्संग है जीओ। वाहिगुरु जी का खालसा वाहिगुरु जी की फतेह। सो गुरमुख प्यारे वडभागी हाँ जो देशों विदेशों के विच हर रोज की तरह संगती रूप के विच सच्चे पिता सतगुरु साहब श्री गुरु ग्रंथ साहब जी महाराज जी के हुक्म अनुसार सुआसा रूपी रतना नूं निर्गुण दे खजाने विच जमा करा रहे हैं और नाल नाल गुरबाणी गुरु द्वारा अपने जीवन नूं अपने आपे नूं विचार रहे हैं। सो आओ गुरु प्यारी साध संगत जी सब तो पहला अपनी आवाज़ दे विच ध्यान एकाग्र करके वाहिगुरु गुरमंत्र नूं दिल करिए। उस तों बाद पातशाह जी दे हुक्म नूं आपां विचारांगे। वाहे गुरु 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 वाहे गुरु
वाह गरे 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 वाह
गर वाय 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 गर वाय
वाहेगुरु साहिब जीओ एक ओंकार सतनाम करता पुरख निरपाओ निर्वैर अकाल मूरत आजुनी सैभ गुर प्रसाद जप आद सच जुगाद सच है पी सच नानक होसी पी सच जुग जुग टल चबर छत्र दे मालक प्रगट गुरां की दे तन तन सतगुरु साहिब श्री गुरु ग्रंथ साहिब जी महाराज जी नूं हाजर नाजर जान संगत रूप दे विच जुड़ बैठी गुरु रूप गुरु प्यारी सतसंगत जी फिर एक बार बख्शो आसीस बुलाओ पते वाहिगुरु जी का खालसा वाहिगुरु जी की फतेह। सो गुरमुख प्यारियो वडभागी हाँ जो धन धन सतगुरु साहिब श्री गुरु ग्रंथ साहिब जी महाराज जी की अपार बख्शिश दे सदके हर रोज़ की तरह पातशाह जी तो बख्शिया के पात्र बन रहे हाँ। पातशाह जी का फरमान है गाविए सुनिए मन रखिए पाओ दुख पर हर सुख कर लै जाए दे महाबाक अनुसार आपां संगती रूप दे विच एक दूसरे की आवाज़ दे नाल आवाज़ मिला के सुआस ग्रास सिमरन का जिते आनंद माणिया है जब माण रहे हाँ उत्थे नाल नाल पातशाह जी का फैसला बाणी बिरलो विचार सी जे को गुरमुख होए ये बाणी महापुरखी निज कर वासा होए। गुरु प्यारी साहब संगत जी जदों विचारां तो रहत हो के साडा मन गुरबाणी दी विचार करदा है जां गुरबाणी दी विचार सरवण करदा है तां सहज सुभा ही साडे मन दा वासा निज घर दे विच हो जांदा है। ओह निज घर जिथे सच्चे पातशाह जी दा फैसला है निज घर महल पावो सुख सहजे बहोर ना होएगो फेरा। जिथे जाके गुरु प्यारी साध संगत जी 84 लाख जूना का गेड़ कटिया जाता है बड़भागी हाँ पातशाह जी दे हुक्म दे विच आपा विचार रहे हाँ। इको ही एक उपराला करन दे लई सुभा दे विच सहज आ जाए क्योंकि गुरसिख दे जीवन की पहली निशानी ये है गुरमुख अंतर सहज है मन चढ़िया दसवें आकाश जिदे अंदर सहज नहीं है विचारां दी तेजी है लख दावा कर ले जी असी गुरसिख हाँ पर पातशाह जी का फैसला क्या पढ़िया क्या गुणिया क्या वेद पुराना सुनिया पढ़े सुने क्या होए जो सहज ना मिले उस होई। अगर सुभा दा सहज टुट जांदा है इहो जी अवस्था साडे ते आ जांदी है बुरे काम कोट खलोआ नाम की वेला पै पै सोआ कितना कितने बख्शिश तो जीवन वांझा है। सुआओ गुरु प्यारी साध संगत जी सच्चे पातशाह जी दे हुक्म नूं आपां अज अगे विचारीए 390 अंग दे उत्ते जो आपां कल बचन सरवण कर रहे सी पातशाह जी दे बचनां दी लास्ट पंक्तियां देख चलत मन भय दिलासा नानक दास तेरा परवासा। गुरु प्यारी सतसंगत जी
ਮਨ ਨੂੰ ਦਿਲਾਸਾ ਮਿਲਦਾ ਹੈ ਜਦੋਂ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਰਹਿ ਕੇ ਚੱਲਣ ਦਾ ਚਾਉ ਬਣਦਾ ਹੈ ਔਰ ਅਕਾਲ ਪੁਰਖ ਵਾਹਿਗੁਰੂ ਦਾ ਸਦਾ ਹੀ ਮਨ ਦੇ ਵਿੱਚ ਪਰਵਾਸਾ ਬਣਿਆ ਰਹਿੰਦਾ ਹੈ। ਸੱਚੇ ਪਾਤਸ਼ਾਹ ਬਖਸ਼ਿਸ਼ ਕਰ। ਇਹੋ ਜਿਹੀਆਂ ਅਵਸਥਾਵਾਂ ਸਾਨੂੰ ਹਰ ਰੋਜ਼ ਬਖਸ਼ਦੇ ਰਹਿਣਾ, ਕਿਉਂਕਿ ਜਿਵੇਂ ਸਮੁੰਦਰ ਦੀ ਖੇਡ ਹੈ, ਆਪਾਂ ਦੇਖਦੇ ਹਾਂ ਸਮੁੰਦਰ ਦੇ ਵਿੱਚੋਂ ਲਹਿਰਾਂ ਉੱਠਦੀਆਂ ਪਰ ਗੁਰੂ ਪਿਆਰੀ ਸਾਧ ਸੰਗਤ ਜੀ ਕਦੇ ਵੀ ਇੱਕੋ ਜਿਹੀਆਂ ਲਹਿਰਾਂ ਨਹੀਂ ਆਉਂਦੀਆਂ। ਪੂਰਨਮਾਸ਼ੀ ਵਾਲੇ ਦਿਨ ਜਦੋਂ ਚੰਦਰਮੇ ਦੀ ਚਾਂਦਨੀ ਲਾਈਟ ਵੱਧਦੀ ਹੈ ਉਸ ਵੇਲੇ ਲਹਿਰਾਂ ਦਾ ਵਹਾਅ ਬਹੁਤ ਜ਼ਿਆਦਾ ਵੱਧ ਜਾਂਦਾ ਹੈ, ਪਰ ਜਦੋਂ ਮੱਸਿਆ ਦੀ ਰਾਤ ਹੁੰਦੀ ਹੈ ਲਹਿਰਾਂ ਸ਼ਾਂਤ ਹੋ ਜਾਂਦੀਆਂ ਹਨ। ਠੀਕ ਇਸੇ ਤਰ੍ਹਾਂ ਜਦੋਂ ਸਾਡਾ ਮਨ ਗਿਆਨ ਰੂਪੀ ਪ੍ਰਕਾਸ਼ ਵੱਲ ਵੱਧਦਾ ਹੈ ਉਦੋਂ ਵਿਚਾਰ ਇੱਕ ਵਾਰ ਜ਼ੋਰ ਜ਼ਰੂਰ ਮਾਰਦੇ ਹਨ, ਪਰ ਜਦੋਂ ਗੁਰੂ ਪਿਆਰੀ ਸਾਧ ਸੰਗਤ ਜੀ ਅਗਿਆਨਤਾ ਦੇ ਅੰਧੇਰ ਦੇ ਵਿੱਚ ਜਿਉਂ ਜਿਉਂ ਮਨ ਜਾਂਦਾ ਤ੍ਰੈ ਗੁਣਾਂ ਦੇ ਵਿੱਚ ਫਸਦਾ ਜਾਂਦਾ, ਚਾਹੇ ਸਾਰਾ ਦਿਨ ਮਨ ਘੜਨਾ ਬੜੇ ਪਰ ਜੀਵਨ ਆਪਣੇ ਆਪ ਨੂੰ ਆਨੰਦਮਈ ਮਹਿਸੂਸ ਕਰਦਾ ਕਿਉਂਕਿ ਮਾਇਆ ਦੇ ਸੁੱਖ ਤੱਕ ਸੀਮਤ ਰਹਿ ਜਾਂਦੇ ਹਨ। ਆਓ ਜੋ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰ ਰਹੇ ਹਨ, ਆਓ ਆਪਾਂ ਅੱਗੇ ਵਿਚਾਰੀਏ ਕਿ ਕਿਸ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਜੀ ਰਹਿਮਤਾਂ ਕਰ ਰਹੇ ਹਨ। ਧੰਨ ਧੰਨ ਸਤਿਗੁਰੂ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਡਾ ਕਲਯੁਗੀ ਜੀਵਾਂ ਦਾ ਮਾਰਗ ਦਰਸ਼ਨ ਕਰਦੇ ਹੋਏ ਸਮਝਾਉਣਾ ਕਰ ਰਹੇ ਹਨ ਕਿ ਕਿਹੜੇ ਆਨੰਦ ਦੇ ਵਿੱਚ ਅਸੀਂ ਵਿਚਰਨਾ ਹੁੰਦਾ, ਕਿਹੜਾ ਆਨੰਦ ਹੈ ਜਿਹੜਾ ਸਾਨੂੰ ਹੁਕਮ ਤੋਂ ਅੱਗੇ ਪਿੱਛੇ ਲੈ ਜਾਂਦਾ ਹੈ। ਵਾਹਿਗੁਰੂ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਆਸਾ ਮਹੱਲਾ ਪੰਜਵਾਂ ਅਨ ਦਿਨ ਮੂਸਾ ਲਾਜ ਟੁਕਾਈ ਗਿਰਤ ਕੂਪ ਮੈਂ ਖਾਏ ਮਿਠਿਆਈ ਅਨ ਦਿਨ ਮੂਸਾ ਲਾਜ ਟੁਕਾਈ ਗਿਰਤ ਕੂਪ ਮੈਂ ਖਾਏ ਮਠਿਆਈ ਸੋਚਤ ਸਾਚਤ ਰਹਿਣ ਬਿਹਾਨੀ ਅਨਕ ਰੰਗ ਮਾਇਆ ਕੇ ਚਿਤਵਤ ਕਬਹੂ ਨਾ ਸਿਮਰੇ ਸਾਰੰਗ ਪਾਣੀ ਰਹਾਉ ਸੋਚਤ ਸਾਚਤ ਰਹਿਣ ਬਿਹਾਨੀ ਅਨ ਦਿਨ ਰੰਗ ਮਾਇਆ ਕੇ ਚਿਤਵਤ ਕਬਹੂ ਨਾ ਸਿਮਰੈ ਸਾਰੰਗ ਪਾਣੀ ਰਹਾਉ ਦੁਰਮ ਕੀ ਛਾਇਆ ਨਿਚਲ ਗ੍ਰਹਿ ਬਾਂਧਿਆ ਕਾਲ ਕੈ ਫਾਸ ਸਕਤ ਸੁਰ ਸਾਧਿਆ ਬਾਲੂ ਕਿਨਾਰਾ
तरंग मुख आया सो थान मूड़ निचल कर पाया। साध संग जपियो हर राय नानक जीवै हर गुण गाए। साध संग जपियो हर राय नानक जीवै हर गुण गाए। वाहिगुरु जी का खालसा, वाहिगुरु जी की फतेह। गुरु प्यारी साध संगत जी, धन धन सतगुरु साहब श्री गुरु ग्रंथ साहब जी महाराज जी प्रगट गुरां की दे विच साहब श्री गुरु अर्जन देव जी महाराज जो अज आपां नूं वचन दर्ज करा रहे हैं, बख्शां दे नाल जोड़ रहे हैं कि इंसान का सुभा किहो जिहा है। अन दिन मूसा लाज टुकाई। गुरु प्यारी साध संगत जी, सच्चे पातशाह जी समझाउणा कर रहे हैं कि हे भाई, तू माया दे मोह दे खूह विच लमकियां पिया है, जिस दी लज दे आसरे तू लमकिया होया है, जिदे करके तेनों टिके अपने आप नूं टिकाओ महसूस लगदा है। समां रूपी चूहा उस लज नूं ढुक रिहा है, क्योंकि सवासां दी खेड है, दिन पर दिन घटते रहे घट रहे हैं, औध घटे तन चीजे वाली खेड चल रही है। समझाना कर रहे ने कि लज नूं जिवें चूहा कुतर रहा होवे ते ओ सदा लई थिर नहीं रह सकता, किसी भी समय वह दुबारे उस कूप दे विच गिर सकता है, अंधकूप विच गिर सकता है। लमकिया अगर असी माया दे विच रह के मालक का शुकराना भी करते हाँ, अपने आप नूं टिकाओ च महसूस करते हाँ, बड़े भाग ने, पर गुरु प्यारी साध संगत जी माया दे कूप तों बाहर आउण दी कोशिश अकाल पुरख वाहिगुरु दे हुक्म दे अनुसार करदिआं रहना चाहीदा है। कई बार देखते हाँ, एक कोशिश कहने का मतलब की है, गुरु प्यारी साध संगत जी कई बार देखते हाँ जीवन सतोगुणी हो जाता है। सतोगुण दे विच आके जी मैं ते संगत कर ली, सेवा कर ली, सिमरन कर लिया, या मैं गुरु घर जाके दान कर दिता है, सिर्फ गए गुरु घर गए उत्थे जाके कुछ घड़ियाँ शुकराने च बतीत कीतियां, पर जदों संसार सागर विच आया उस गल ते माण करी जांदा कि जी मैं ते रोज़ संगत विच जाना, मैं ते रोज़ जपदा। दुनियावी संसार सागर दे विच मालक दे शुकराने नूं विसार के जदों चलदे हां, असी उस वेले माया दे कूप विच ही लमकदे हां, क्योंकि सच्चे पातशाह जी समझाउणा कर रहे ने, जिन्हें गुरमुख नाम ना बुझिया मर जन्मे आवै जाए, जिन्हें नहीं बुझिया, नाम है मालक दा हुक्म, एको नाम हुक्म है नानक सतगुर दीआ बुझाए जी, चाहे गुरमुख की अवस्था तक क्यों ना चले जाइए, पर जे नाम नूं बुझिया ही नहीं, अन दिन उसनों कमाया ही नहीं, सिर्फ सोचण साचण तक ही सीमित रह जाते हाँ, तो गुरु प्यारी साध संगत जी वो अंग कंध कूप दे विच जाण दे चांस बने रहिंदे हन। इत्थे सच्चे पातशाह जी समझाउणा कर रहे ने कि जिवें इक चूहा लज नूं टुक्की जा रहा, जिस लज दे सहारे असी लमक रहे हाँ, उहनूं कुतर रहा है, किन्नी देर टिकेगी,
ਅਨ ਦਿਨ ਮੂਸਾ ਲਾਜ ਟੁਕਾਈ ਗਿਰਤ ਕੂਪ ਮੈਂ ਖਾਏ ਮਠਿਆਈ। ਹੁਣ ਗੁਰੂ ਪਿਆਰੀ ਸਾਧ ਸੰਗਤ ਜੀ ਅੰਧ ਕੂਪ ਦੇ ਵਿੱਚ ਮਨ ਗਿਰਨ ਦੇ ਲਈ ਤਿਆਰ ਹੈ, ਪਰ ਉਸ ਖੂਹ ਦੇ ਵਿੱਚ ਮਾਇਆ ਦੇ ਗਰਭ ਦੇ ਵਿੱਚ ਜੈਸੀ ਅਗਨ ਉਧਰ ਮਾਹੇ ਤੈਸੀ ਵਾਰ ਮਾਇਆ, ਮਾਇਆ ਅਗਨ ਸਭ ਇੱਕੋ ਜਿਹੀ ਕਰਤੇ ਖੇਲ ਰਚਾਇਆ। ਕਰਤਾ ਪੁਰਖ ਦੇ ਖੇਡ ਨੂੰ ਨਾਮ ਵਿਚਾਰਦੇ ਹੋਏ ਕੀ ਹੁੰਦਾ ਕਿ ਗਿਰਨ ਦੇ ਚਾਂਸ ਵੀ ਬਣੇ ਨੇ ਪਰ ਖੁਸ਼ੀਆਂ ਮਨਾਈ ਜਾਂਦਾ ਕਿ ਜੀ ਮੈਂ ਤਾਂ ਮੁਕਤ ਹੈ, ਮੇਰੇ 'ਤੇ ਕਿਰਪਾ ਬੜੀ ਆ, ਮੈਨੂੰ ਤਾਂ ਫਲਾਣੇ ਨੇ ਬਚਨ ਕਰ ਦਿੱਤਾ। ਗੁਰੂ ਪਿਆਰੀ ਸਾਧ ਸੰਗਤ ਜੀ ਜਿੰਨਾ ਮਰਜ਼ੀ ਸੋਚੀ ਜਾਈਏ, ਕਿਸੇ ਨੇ ਕਹਿ ਦਿੱਤਾ ਆਪਾਂ ਉਹਨੂੰ ਵਿਚਾਰ ਲਿਆ, ਗੁਰੂ ਪਿਆਰੀ ਸਾਧ ਸੰਗਤ ਜੀ ਗੱਲ ਮੁੱਕ ਨਹੀਂ ਜਾਂਦੀ। ਅਗਰ ਕਿਸੇ ਨੇ ਸਾਨੂੰ ਗੁਰਮਤ ਦੇ ਰਾਹ ਪਾਇਆ ਤਾਂ ਸਾਡਾ ਫਰਜ਼ ਬਣਦਾ ਕਿ ਉਹ ਬਚਨ ਨੂੰ ਅਨਦਿਨ ਜੀਵਨ ਦੇ ਵਿੱਚ ਲਾਗੂ ਕਰਨਾ, ਤਾਂ ਕਿ ਹਰ ਸਵਾਸ ਦੇ ਨਾਲ ਹੱਥਾਂ ਪੈਰਾਂ ਨਾਲ ਕਾਰਜ ਕਰਨੇ ਨੇ ਅਤੇ ਸੁਰਤ ਦੁਆਰਾ ਮਾਲਕ ਦਾ ਸ਼ੁਕਰਾਨਾ। ਇਹ ਨਹੀਂ ਕਿ ਅਸੀਂ ਕਾਰਜ ਨਹੀਂ ਕਰਨੇ ਜਾਂ ਸੋਚਣਾ ਨਹੀਂ, ਜਿੰਨੀ ਲੋੜ ਆ ਉਨਾ ਸੋਚਦੇ ਜਾਂ ਉਸ ਤੋਂ ਬਾਅਦ ਫਿਰ ਮਾਲਕ ਦੇ ਸ਼ੁਕਰਾਨੇ ਵਿੱਚ ਆ ਜਾਓ। ਪਰ ਅਸੀਂ ਕੁਝ ਘੜੀਆਂ ਸੰਗਤ ਦਾ ਆਨੰਦ ਮਾਣ ਕੇ ਉਸ ਤੋਂ ਬਾਅਦ ਵਿੱਚ ਅਸੀਂ ਮਾਇਆ ਦੇ ਰਸ ਛਕਣ ਲੱਗ ਜਾਂਦੇ ਹਾਂ, ਮਾਲਕ ਦਾ ਸ਼ੁਕਰਾਨਾ ਭੁੱਲ ਜਾਂਦੇ ਹਾਂ। ਨਹੀਂ ਭੁੱਲਣਾ ਚਾਹੀਦਾ, ਹਰ ਸਵਾਸ ਦੇ ਨਾਲ ਕੋਸ਼ਿਸ਼ ਕਰਨੀ ਚਾਹੀਦੀ ਹੈ। ਜਦੋਂ ਭੁੱਲ ਗਏ ਛੱਡ ਦੇਈਏ, ਜਦੋਂ ਯਾਦ ਆ ਗਿਆ ਜਪ ਲੈਣਾ ਚਾਹੀਦਾ, ਉਹਦਾ ਸ਼ੁਕਰਾਨਾ ਕਰ ਲੈਣਾ ਚਾਹੀਦਾ, ਬਾਣੀ ਵਿਚਾਰ ਲੈਣੀ ਚਾਹੀਦੀ ਹੈ। ਸੱਚੇ ਪਾਤਸ਼ਾਹ ਜੀ ਸਮਝਾਉਣਾ ਕਰ ਰਹੇ ਨੇ, ਗਿਰਤ ਕੂਪ ਮੈਂ ਖਾਈ ਮਠਿਆਈ। ਹੁਣ ਗੁਰੂ ਪਿਆਰੀ ਸਾਧ ਸੰਗਤ ਜੀ, ਚੂਹਾ ਜਿਵੇਂ ਲੱਜ ਨੂੰ ਕੁਤਰੀ ਜਾਵੇ, ਜਿਹੜਾ ਬੰਦਾ ਲੰਮ ਕਰਿਆ ਉਹ ਆਪਣੇ ਆਨੰਦ ਦੇ ਵਿੱਚ ਹੀ ਖੁਸ਼ ਹੋਵੇ, ਧਿਆਨ ਇਹਨਾਂ ਦਾ ਵੀ ਉਹਦੇ ਵੱਲ ਵੀ ਤਾਂ ਮਾਇਆ ਮੇਰੇ ਰੱਸੇ ਨੂੰ ਕੱਟ ਕੇ ਮੈਨੂੰ ਮਾਇਆ 'ਚ ਸੁੱਟ ਦੇਗੀ, ਭਵ ਸਾਗਰ ਦੇ ਵਿੱਚ ਸੰਸਾਰ ਅਗਨ ਸਾਗਰ ਦੇ ਵਿੱਚ ਮੈਂ ਰੁੜ ਜਾਵਾਂਗਾ। ਜੇ ਰੁੜ ਗਿਆ 84 ਲੱਖ ਜੂਨੀ ਤੈਅ ਹੈ। ਸਮਝਾਉਣਾ ਕਰ ਰਹੇ ਨੇ, ਸੋਚਤ ਸਾਚਤ ਰਹਿਣ ਵਿਹਾਨੇ। ਗੁਰੂ ਪਿਆਰੀ ਸਾਧ ਸੰਗਤ ਜੀ, ਮਾਇਆ ਦੀਆਂ ਸੋਚਾਂ ਵਿੱਚ ਹੀ ਮਨੁੱਖ ਜ਼ਿੰਦਗੀ ਦੀ ਸਾਰੀ ਰਾਤ, ਕਿਉਂਕਿ ਉੱਥੇ ਦੇਹੋ ਇੱਥੇ ਸਭ ਰਾਤ, ਆਹ ਜਿਹੜਾ ਜੀਵਨ ਹੈ ਨਾ ਇੱਕ ਸੁਪਨੇ ਦੀ ਨਿਆਈ ਹੈ, ਇੱਕ ਰਾਤ ਦੀ ਤਰ੍ਹਾਂ ਹੈ। ਜਿਵੇਂ ਸੁੱਤੇ ਅੱਖ ਲੱਗੀ, ਅੱਖ ਖੁੱਲ੍ਹੀ ਤਾਂ ਜਾਨੂ ਤਾਂ ਰਾਤ ਲੰਘ ਜਾਂਦੀ ਹੈ। ਜੇ ਆਪਾਂ ਆਪਣੇ ਜੀਵਨ ਵੱਲ ਦੇਖੀਏ, ਜੋ ਸਾਡਾ ਸਮਾਂ ਬੀਤ ਚੁੱਕਿਆ, ਬਚਪਨ ਤੋਂ ਲੈ ਕੇ ਬੁਢਾਪੇ ਤੱਕ ਆਪਾਂ ਆ ਚੁੱਕੇ ਹਾਂ। ਗੁਰੂ ਪਿਆਰੀ ਸਾਧ ਸੰਗਤ ਜੀ, ਕੋਈ 5 ਸਾਲ ਦਾ, ਕੋਈ 10 ਸਾਲ, ਕੋਈ 20 ਸਾਲ, ਕੋਈ 50 ਸਾਲ, ਕੋਈ 60-70 ਸਾਲ, 80 ਸਾਲ ਹੋਏਗਾ। ਇਸ ਤੋਂ ਬਾਅਦ ਤਾਂ ਅੱਜ ਕੱਲ੍ਹ ਉਮਰਾਂ ਰਹੀਆਂ ਹੀ ਨਹੀਂ। ਆਪਣੇ ਨਿਕਲੇ ਸਮੇਂ ਨੂੰ ਪਿੱਛੋਂ ਦੇਖੀਏ, ਐਂ ਲੱਗਦਾ ਜਿਵੇਂ ਕੱਲ੍ਹ ਦੀ ਗੱਲ ਹੈ, ਅੱਖ ਦੇ ਝਮਕੇ ਨਾਲ ਲੰਘ ਗਈ। ਜਿਹੜਾ ਪਿਛਲਾ ਜੀਵਨ ਆਪਾਂ ਦੇਖੀਏ, ਜੋ ਸਾਡਾ ਬੀਤ ਗਿਆ, ਐਂ ਲੱਗਦਾ ਜਿਵੇਂ ਅੱਖ ਦੇ ਝਮਕੇ ਨਾਲ ਲੰਘ ਗਿਆ। ਇਹ ਜੀਵਨ ਰੂਪੀ ਰਹਿਣ ਸੋਚਦਿਆਂ ਸੱਚਦਿਆਂ ਹੀ ਨੰਗਾਰ ਰਹੇ ਹਾਂ, ਮਾਲਕ ਰੂਪੀ ਪ੍ਰਕਾਸ਼ ਦੇ ਵੱਲ ਵਧਣ ਦੀ ਮਨ ਕੋਸ਼ਿਸ਼ ਨਹੀਂ ਕਰਦਾ, ਗਿਆਨ ਵੱਲ ਵਧਣ ਦੀ ਕੋਸ਼ਿਸ਼ ਨਹੀਂ ਕਰਦਾ। ਸੋਚਤ ਸਾਚਤ ਰਹਿਣ ਵਿਹਾਨੀ। ਗੁਰੂ ਪਿਆਰੀ ਸਾਧ ਸੰਗਤ ਜੀ, ਜ਼ਿੰਦਗੀ ਰੂਪੀ ਸਾਰੀ ਰਾਤ ਬੀਤ ਰਹੀ ਹੈ। ਰਾਤ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਹੀਰਿਆਂ ਨੂੰ ਕੌਡੀਆਂ ਦੇ ਭਾਅ ਬਦਲ ਲਈਏ, ਗੁਰੂ ਪਿਆਰੀ ਸਾਧ ਸੰਗਤ ਜੀ ਉਸ ਤੋਂ ਮਾੜੇ ਭਾਅ ਕੀ ਦੇ ਹੋਣਗੇ। ਰਹਾਓ ਸੋਚਤ ਸਾਚਤ ਰਹਿਣ ਵਿਹਾਨੀ, ਅਨਕ ਰੰਗ ਮਾਇਆ ਕੇ ਚਿਤਵਤ, ਕਬੂ ਨਾ ਸਿਮਰੇ ਸਾਰੰਗ ਪਾਣੀ ਰਹਾਓ। ਅਨਕ ਰੰਗ ਮਾਇਆ ਕੇ ਚਿਤਵਤ, ਜੋ ਮਨ ਦੇ ਵਿੱਚ ਵਿਚਾਰ ਚੱਲਦੇ ਨੇ ਮਾਇਆ ਦੇ ਰੰਗ ਦੇ ਚੱਲਦੇ ਨੇ, ਉਸੇ ਨੂੰ ਚਿਤ ਵੀ ਜਾਂਦਾ। ਮੈਂ ਘਰ ਬਣਾ ਲਵਾਂ, ਮੈਂ ਆਹ ਦੁਨੀਆਦਾਰੀ ਦਾ ਕਰ ਲਵਾਂ, ਮੈਂ ਬੱਚਿਆਂ ਲਈ ਕਰ ਦੇਵਾਂ, ਮੈਂ ਆਪਣੇ ਵੱਡਿਆਂ ਲਈ ਕਰ ਦੇਵਾਂ। ਨਾਨਕ ਦੁਨੀਆ ਕੈਸੀ ਹੋਈ, ਸਾਲਕ ਮਿੱਤ ਨਾ ਰਿਹਾ ਕੋਈ, ਭਾਈ ਬੰਦੀ ਸਭ ਹੇਤ ਚੁਕਾਇਆ, ਦੁਨੀਆ ਕਾਰਨ ਦੀਨ ਗਵਾਇਆ। ਹੇਤ ਚੁਕਾਉਣਾ ਕਹਿੰਦੇ ਫਰਜ਼ ਨਿਭਾਉਣਾ, ਦੁਨੀਆ ਦੇ ਫਰਜ਼ ਨਿਭਾਉਂਦੇ ਆ, ਮਾਇਆ ਦੇ ਰੰਗ 'ਤੇ ਮਾਣਦੇ ਆ।
ਇਹ ਚੇਤੇ ਰੱਖਦੇ ਹਾਂ। ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਮਾਰਿਆ ਰਚਨਹਾਰੇ ਦੇ ਜਿਹਨੇ ਮਾਇਆ ਨੂੰ ਰਚਿਆ ਉਹਦੇ 'ਤੇ ਗੁਣ ਗਾਉਂਦੇ ਹੀ ਨਹੀਂ, ਕਿਉਂਕਿ ਮਾਇਆ ਦਾ ਮੂਲ ਸਾਡਾ ਸਰੀਰ ਹੈ। ਜਿਹਨੇ ਸਰੀਰ ਦੀ ਰਚਨਾ ਰਚੀ ਹੈ ਅਸੀਂ ਉਹਦੇ ਲਈ ਕਿੰਨੇ ਕੁ ਫਿਕਰਮੰਦ ਆ ਕੇ ਉਹਨੂੰ ਮਿਲਣਾ, ਕਦੇ ਧਿਆਨ ਹੀ ਨਹੀਂ ਦਿੰਦੇ। ਸੱਚੇ ਪਾਤਸ਼ਾਹ ਜੀ ਸਮਝਾਉਣਾ ਕਰ ਰਹੇ ਨੇ, ਅਨਕ ਰੰਗ ਮਾਇਆ ਕੇ ਚਿਤਵਤ ਕਬੂ ਨਾ ਸਿਮਰੇ ਸਾਰੰਗ ਪਾਣੀ। ਸਾਰੰਗ ਪਾਣੀ ਕਿਹਨੂੰ ਕਹਿੰਦੇ? ਜਿਸ ਤਰ੍ਹਾਂ ਆਪਾਂ ਮੰਨ ਲਓ ਘਰ ਦੇ ਵਿੱਚ ਗੈਸ ਜਾਂ ਚੁੱਲ੍ਹਾ, ਉਹਦੇ ਉੱਤੇ ਆਪਾਂ ਪਾਣੀ ਭਾਂਡੇ 'ਚ ਪਾ ਕੇ ਰੱਖ ਦਿੰਦੇ ਹਾਂ। ਹੁਣ ਜਿਉਂ ਜਿਉਂ ਉਹਨੂੰ ਹੀਟ ਪੈਂਦੀ ਹੈ ਅਤੇ ਪਾਣੀ ਉਬਾਲਾ ਮਾਰਨ ਦੀ ਉਬਾਲਾ ਮਾਰਦਾ ਜਾਂ ਹੀਟ ਹੁੰਦੀ ਹੈ, ਅਤੇ ਜਦੋਂ ਰਿੱਝਣਾ ਸ਼ੁਰੂ ਹੁੰਦਾ ਉਹਦੇ ਵਿੱਚ ਇੱਕ ਆਵਾਜ਼ ਪ੍ਰਗਟ ਹੁੰਦੀ ਹੈ, ਛਾਂ ਛਾਂ ਦੀ ਕੰਟੀਨਿਊ ਆਵਾਜ਼ ਚੱਲ ਪੈਂਦੀ ਹੈ। ਇੱਕ ਤਾਂ ਉਹ ਆਵਾਜ਼ ਚੱਲਦੀ ਹੈ ਅਤੇ ਦੂਸਰਾ ਉਹਦੇ ਵਿੱਚੋਂ ਸਟੀਮ, ਪਾਣੀ ਸਟੀਮ ਬਣ ਕੇ ਉੱਡਦਾ ਔਰ ਇੱਥੇ ਸਪੇਸ ਦੇ ਵਿੱਚ ਆ ਕੇ ਸਮਾ ਜਾਂਦਾ। ਉਹ ਸਟੀਮ ਇੱਥੋਂ ਨਿਕਲਦੀ ਹੈ, ਡਾਰਕ ਹੁੰਦੀ ਹੈ, ਜਿਉਂ ਜਿਉਂ ਉੱਪਰ ਜਾਂਦੀ ਹੈ ਖਤਮ ਹੋ ਜਾਂਦੀ ਹੈ ਔਰ ਇੱਥੇ ਜਾ ਕੇ ਇਹਦਾ ਹੀ ਰੂਪ ਹੋ ਜਾਂਦੀ, ਸਮਾ ਜਾਂਦੀ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਸੇ ਤਰ੍ਹਾਂ ਉਹ ਜਿਹੜਾ ਸਾਰੰਗ ਪਾਣੀ ਹੈ ਆਤਮ ਰੂਪੀ ਪ੍ਰਕਾਸ਼ ਨੂੰ ਵੀ ਆਖਿਆ। ਸੱਚੇ ਪਾਤਸ਼ਾਹ ਜੀ ਸਮਝਾਉਣਾ ਕਰ ਰਹੇ ਨੇ ਕਿ ਜਦੋਂ ਆਪਾਂ ਉਹ ਪਰਮਾਤਮਾ ਦਾ ਨਾਮ ਜਿਹੜਾ ਸਹਿਜ ਧੁਨ ਦੇ ਰੂਪ ਦੇ ਵਿੱਚ ਕੰਟੀਨਿਊ ਪ੍ਰਗਟ ਹੋ ਰਿਹਾ, ਤੇਰਾ ਮੁੱਖ ਸੁਹਾਵਾ ਜੀਓ ਸਹਿਜ ਧੁਨ ਬਾਣੀ, ਚਿਰ ਹੋਆ ਦੇਖੇ ਸਾਰੰਗ ਪਾਣੀ। ਮਾਲਕ ਦੇ ਮੁੱਖ ਦੇ ਵਿੱਚੋਂ ਸਹਿਜ ਧੁਨ ਬਾਣੀ ਪ੍ਰਗਟ ਹੋ ਰਹੀ ਹੈ ਔਰ ਉਹਦੇ ਨਾਲ ਹੀ ਇਹ ਸਾਰੰਗ ਪਾਣੀ, ਜਦੋਂ ਆਪਾਂ ਇੱਥੇ ਆਪਣੀ ਆਵਾਜ਼ ਦੇ ਵਿੱਚ ਧਿਆਨ, ਆਵਾਜ਼ ਤੋਂ ਸਵਾਸਾਂ ਵਿੱਚ ਧਿਆਨ ਲੈ ਆਉਂਦੇ ਹਾਂ, ਸਵਾਸਾਂ ਤੋਂ ਅਸੀਂ ਸਹਿਜ ਧੁਨ ਦੇ ਵਿੱਚ ਧਿਆਨ ਟਿਕਾਉਂਦੇ ਹਾਂ, ਸਹਿਜ ਧੁਨ ਨੂੰ ਸੁਣਦਿਆਂ ਸੁਣਦਿਆਂ ਇੱਥੇ ਧਿਆਨ ਟਿਕਾਉਂਦੇ ਹਾਂ, ਹਲਕੇ ਨੇਤਰ ਖੋਲ੍ਹ ਕੇ ਆ ਨੇੜੇ ਧਿਆਨ ਟਿਕਾਉਂਦੇ ਹਾਂ, ਇੱਥੇ ਪ੍ਰਕਾਸ਼ ਹੁੰਦਾ। ਪ੍ਰਕਾਸ਼ ਤੋਂ ਬਾਅਦ ਵਿੱਚ ਜਿਹੜਾ ਆਤਮ ਪ੍ਰਕਾਸ਼ ਹੁੰਦਾ, ਜਿਵੇਂ ਇਹਦੇ ਵਿੱਚ ਧੁੰਦ ਪੈਣੀ ਸ਼ੁਰੂ ਹੋ ਜਾਂਦੀ, ਜਿਵੇਂ ਸਰਦੀਆਂ ਵਿੱਚ ਧੁੰਦ ਪੈਂਦੀ ਹੈ ਨਾ, ਧੁੰਦੂ ਘਾਰਾ ਅਰਬਤ ਨਰਬਤ ਧੁੰਦੂ ਘਾਰਾ ਪੜ੍ਹਦੇ ਹਾਂ, ਸਰਦੀਆਂ 'ਚ ਧੁੰਦ ਪੈਂਦੀ ਹੈ, ਥੋੜ੍ਹੀ ਦੂਰ ਤੱਕ ਦੀ ਨਾ ਅੱਗੇ ਦਿਖਾਈ ਕੋਈ ਨਹੀਂ ਦਿੰਦਾ, ਉਸ ਨੂੰ ਵੀ ਸਾਰੰਗ ਪਾਣੀ ਕਹਿੰਦੇ, ਉਸ ਨੂੰ ਆਤਮ ਪ੍ਰਕਾਸ਼ ਵੀ ਆਖਿਆ। ਉਹ ਆਤਮ ਪ੍ਰਕਾਸ਼ ਦੇ ਕਦੇ ਦਰਸ਼ਨ ਹੀ ਨਹੀਂ ਕੀਤੇ, ਕਿਉਂਕਿ ਮਨ ਉਹਦਾ ਬੱਚਾ, ਆਪਣੇ ਮੂਲ ਦੇ ਕਦੇ ਦਰਸ਼ਨ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਉਦੋਂ ਅੱਗੇ ਫਿਰ ਜਦੋਂ ਉਹਦੇ 'ਚ ਧਿਆਨ ਟਿਕਦਾ, ਫਿਰ ਤੁਮਹੀ ਮੈਂ ਵਸੇ ਨਿਰੰਤਰ ਨਾਨਕ ਦਰਪਣ ਨਿਆਈ। ਦਰਪਣ ਕਹਿੰਦੇ ਨੇ ਸ਼ੀਸ਼ੇ ਨੂੰ, ਇੱਕ ਕ੍ਰਿਸਟਲ ਦੀ ਤਰ੍ਹਾਂ ਕਲੀਅਰ ਪ੍ਰਕਾਸ਼ ਹੋ ਜਾਂਦਾ, ਉਹ ਫਿਰ ਪਰਮਾਤਮਾ ਦਾ ਪਹਿਲਾਂ ਮਨ ਜੋਸ ਰੂਪ ਦੇ ਦਰਸ਼ਨ ਹੋਣਗੇ, ਉਦੋਂ ਬਾਅਦ 'ਚ ਆਤਮ ਪ੍ਰਕਾਸ਼ ਹੁੰਦਾ, ਫਿਰ ਉਸ ਪਰਮਾਤਮਾ ਦੇ ਦਰਸ਼ਨ ਹੁੰਦੇ। ਸੋ ਉਸ ਨੂੰ ਗੁਰੂ ਪਿਆਰੀ ਸਾਧ ਸੰਗਤ ਜੀ ਆਤਮ ਪ੍ਰਕਾਸ਼ ਨੂੰ ਸਾਰੰਗ ਪਾਣੀ ਆਖਿਆ। ਸੱਚੇ ਪਾਤਸ਼ਾਹ ਜੀ ਸਮਝਾ ਰਹੇ ਨੇ ਕਿ ਉਸ ਅਵਸਥਾ ਦੇ ਵਿੱਚ ਆਤਮ ਬਲ ਦੇ ਨਾਲ ਕਦੇ ਸ਼ੁਕਰਾਨਾ ਕੀਤਾ ਨਹੀਂ। ਮੰਨ ਲਓ ਜੇ ਦੋ ਘੜੀਆਂ ਆਪਾਂ ਸਿਮਰਨ ਕਰਦੇ ਵੀ ਹਾਂ ਨਾ, ਇੱਕ ਫਾਰਮੈਲਿਟੀ ਦੀ ਤਰ੍ਹਾਂ ਕਰਦੇ ਹਾਂ, ਚਲੋ ਕਹਿੰਦੇ ਆ ਕਰ ਲੈਂਦੇ ਹਾਂ, ਆਤਮ ਵਿਸ਼ਵਾਸ ਨਾਲ ਕਰੀਏ, ਆਤਮ ਵਿਸ਼ਵਾਸ ਦੇ ਨਾਲ ਜਪੀਏ, ਆਤਮ ਵਿਸ਼ਵਾਸ ਦੇ ਨਾਲ ਗੁਰੂ ਪਿਆਰੀ ਸਾਧ ਸੰਗਤ ਜੀ ਮਾਲਕ ਦੇ ਹੁਕਮ ਨੂੰ ਮੰਨ ਕੇ ਚੱਲੀਏ ਔਰ ਸੱਚੇ ਪਾਤਸ਼ਾਹ ਜੀ ਆਤਮ ਪ੍ਰਕਾਸ਼ ਬਖਸ਼ਿਸ਼ ਕਰਦੇ ਹਾਂ। ਸੱਚੇ ਪਾਤਸ਼ਾਹ ਜੀ ਸਮਝਾ ਰਹੇ ਨੇ ਕਬੂ ਨਾ ਸਿਮਰੈ ਸਾਰੰਗ ਪਾਣੀ ਰਹਾਓ। ਹੁਣ ਉਹਨੂੰ ਤਾਂ ਕਦੇ ਸਿਮਰਿਆ ਹੀ ਨਹੀਂ ਜਿਹਨੂੰ ਸਿਮਰਨ ਵਾਸਤੇ ਆਏ ਆ, ਹੁਣ ਰਹਾਓ ਦੇ ਉੱਤੇ ਸਾਰੀ ਖੇਡ ਚੱਲਦੀ ਹੈ। ਧਰਮ ਕੀ ਛਾਇਆ ਨਿਚਲ ਗ੍ਰਹਿ ਬੰਧਿਆ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਡਾ ਮਨ ਇੰਨਾ ਮੂਰਖ ਹੋ ਚੁੱਕਾ ਹੈ, ਇਹ ਮਾਇਆ ਮੋਹ ਦੇ ਵਿੱਚ ਇੰਨਾ ਫਸ ਚੁੱਕਾ ਹੈ ਕਿ ਇਸੇ ਨੂੰ ਆ ਮਾਤ ਲੋਕ ਨੂੰ ਹੀ ਆਪਣਾ ਸਦੀਵੀ ਜੀਵਨ ਮੰਨ ਬੈਠਾ ਹੈ, ਸਦੀਵੀ ਘਰ ਬਹਿ ਕਰ ਮੰਨ ਬੈਠਾ ਹੈ। ਜਦਕਿ ਸੱਚੇ ਪਾਤਸ਼ਾਹ ਸਮਝਾਉਂਦੇ ਨੇ ਡੱਡਾ ਡੇਰਾ ਇਹ ਨਹੀਂ, ਜਾਂ ਡੇਰਾ 'ਤੇ ਜਾਣ ਉਹਾਂ ਡੇਰਾ ਕਿਆ ਸੰਜਮੋ ਗੁਰ ਕੇ ਸ਼ਬਦ ਪਛਾਣ। ਇੱਥੋਂ ਦੇ 'ਤੇ ਨਾ ਤਾਂ ਸਾਡਾ ਮਨ ਇਸ ਮਾਤ ਲੋਕ ਦਾ ਰਹਿਣ ਵਾਲਾ, ਨਾ ਮਾਤ ਲੋਕ ਦੇ ਮਨ ਦੀ ਖੁਰਾਕ ਹੈ, ਉਹ ਵੀ ਮਾਤ ਲੋਕ 'ਤੇ ਨਹੀਂ ਹੈ, ਮਾਲਕ ਪਰਲੋਕ ਤੋਂ ਇਸ ਦੇਹੀ ਵਿੱਚ ਭੇਜਦਾ, ਉਹ ਗੱਲ ਵੱਖਰੀ ਹੈ। ਇਸ ਦੇਹੀ ਅੰਦਰ ਪੰਚ ਚੋਰ ਵਸਿਆ, ਕਾਮ ਕਰੋ ਦਿਲੋ ਮੋਹ ਹੰਕਾਰ ਅੰਮ੍ਰਿਤ ਲੁੱਟੇ ਮਨਮੁੱਖ ਨਹੀਂ ਬੁੱਝੇ,
कोई ना सुने पुकार है, और ना ही साडा मन इस मात लोक का रहने वाला है, परलोक का रहने वाला है। और गुरु प्यारी साध संगत जी, इत्थे ही असी अपने आप का घर पक्का डेरा बना के बैठे हैं, इस तरह बैठे हैं कि जिमें इतों जाना ही नहीं गा, पर निश्चल ये है, निश्चय है, ये फैसला अकाल पुरख वाहिगुरु का, गिण काले सब दिवस सास ने वधन कटन तिल सार। जन्म तो पहला मौत लिखी जाती, मरण लिखाए मंडल में आए जीवन साजे माई। हुण गुरु प्यारी साध संगत जी दुरमकी छाया निश्चल ग्रह बांधे है। हुण जिमें किसी मान लो सूरज उदय होया, उहदी परछाई नूं ही अपना घर मान लईए, पर उह ते हर सैकंड विच बदलदी है, और जद ज्यों ज्यों शाम हुंदी है ते पर पहला शुरू हुंदा परछामा वड्डा हुंदा, ज्यों ज्यों सूरज सिर ते हुंदा परछामा छोटा हुंदा हुंदा, एक जगह ते आके पैरां ते आ जांदा, ज्यों ज्यों छिपण वाले पासे जांदा परछामा फिर वधना शुरू हो जांदा, और एक टाइम ऐ जा हुंदा परछामा गायब ही हो जांदा। ठीक इस तरह साडा भी टिकाणा नहीं है, असीं भी इत्थे खिडारी बन के, प्रौणचारी बन के, व्यापारी बन के आए हैं, और पर साडे मन अज्ञानता बस हो के इस नूं अपना घर मन मन बैठा, निश्चल घर मन बैठा, जबकि निश्चल घर नहीं है। धर्म की छाया निश्चल घर बांधिया, काल के फास सकत सच साधिया, काल के फास सकत सर साधिया। गुरु प्यारी साध संगत जी, मनुख काल वस हो के आत्मक मौत मर जांदा, और इस नूं पता भी नहीं लगता कि मैं इत्थे फस गया, मेरा इत्थे जीवन का अंत हो रहा। और इत्थे अंत का मतलब है मुड़ के 84 का गेट तय है। बालू किनारा तरंग मुख आया, जिस तरह गुरु प्यारी साध संगत जी आपां देखदे आं कि दरिया का कंढे रेत हुंदी है, और लहरां जदों उठदियां ने ते वो जिहड़ा रेत है मूँह तक आ जांदा, जां मूँह दे विच आउण नूं तैयार हो जांदा है। बालू किनारा तरंग मुख आया, सो थान मूल निश्चल कर पाया। गुरु प्यारी साध संगत जी उसे नूं, क्योंकि बालू का भी कोई टिकाणा नहीं है, रेत है, उधरों लहर आ गई तो उन्हें इधर इकट्ठा हो जाना, तो गुरु प्यारी साध संगत जी उही लहर वापस जाण लगी रेते नूं फिर खिंच के लै जांदी है, उहनूं निश्चल करते नहीं ना कह सकते। सो थान मूड़ कहिंदे ने मूर्ख नूं, ये मूर्ख इंसान पातशाह जी वचन कर रहे ने भी मूर्ख इंसान का सुभा किहो जिहा कि एक बालू जिवें दरिया के किनारे बालू की की वैल्यू है, लहर आई तो उहने एक जगह इकट्ठिया कर देना है, उही लहर वापस जाण लगे उस रेत नूं रोड़ के लै जांदी है। पर जे उन्ने टाइम दे विच उहनूं असीं अपना पक्का घर मन लईए, निश्चल घर मन लईए, गुरु प्यारी साध संगत जी उहदा तो कोई वजूद ही नहीं है। इसे तरह जीवन की कहानी है, सदा लई ते रहण वाला नहीं है, एक दिन तो जाना ही जाना, फिर जाण तों पहलां इहदी तैयारी क्यों नहीं कर लैंदे। सो थान मूड निश्चल कर पाया, उसे नूं निश्चल कर मन्निया, पर हुण जो फैसला देना कर रहे ने, निचोड़ देना कर रहे ने सच्चे पातशाह, साध संग जपियो हर राय, पर जिन्हां ते मालक ने कृपा कीती, जिन्हां नूं ये मोह माया दे विचों कढ़ना चाहुंदा है, जिन्हां नूं अपने दर ते नवाजना चाहुंदा है, जिन्हां ने सिमरन करके मन नूं साध्या, अकाल पुरख वाहिगुरु जी रहमत करते हैं कि उन्हां गुरसिखां दा संग मालक सानू बख्श दिंदा है। और की करदा है, उन्हां दा संग बख्श के सानू जपण दा सुभाग बख्शिश करदा है। जिवें आपां देखो देशां विदेशां दे विच बैठे हैं, कोई गुरमुख रूह किन्ने रंग दे विच रंगी रहिंदी है, कोई किन्ने दे विच मालक ने संजोग बनाया, देशों विदेशों के बैठ के आप लाइव हाजरी ला रहे हैं,
ਹੁਣ ਇਸੇ ਤਰ੍ਹਾਂ ਸੱਚੇ ਪਾਤਸ਼ਾਹ ਜੀ ਸਮਝਾ ਰਹੇ ਨੇ, ਸਾਧ ਸੰਗ ਜਪਿਓ ਹਰ ਰਾਏ, ਜਿਹਨੇ ਸਾਧੂ ਦਾ ਸੰਗ ਕਰਕੇ ਅਕਾਲ ਪੁਰਖ ਵਾਹਿਗੁਰੂ ਦੀ ਆਰਾਧਨਾ ਕਰ ਲਈ। ਨਾਨਕ ਜੀਵੇ ਹਰ ਗੁਣ ਗਾਏ, ਉਹਦਾ ਜੀਵਨ ਹੀ ਉਹਦਾ ਗੁਣ, ਹਰ ਗੁਣ ਗਾਉਣੇ ਬਣ ਜਾਂਦਾ। ਵੀ ਸੱਚੇ ਪਾਤਸ਼ਾਹ ਹੁਣ ਤੇਰੇ ਜਪਿਆਂ ਬਗੈਰ ਤਾਂ ਜੀਵਨ ਅਧੂਰਾ ਲੱਗਦਾ, ਇਹੋ ਜਿਹੇ ਖੇਡ ਬਣ ਜਾਂਦੀ। ਆਖਾਂ ਜੀਵਾਂ ਵਿਸਰੇ ਮਰ ਜਾਓ, ਆਖਣੇ ਔਖਾ ਸਾਚਾ ਨਾਉ, ਸਾਚੇ ਨਾਮ ਕੀ ਲਾਗੀ ਭੂਕ ਉਤ ਭੁੱਖ ਹੈ ਖਾਈ ਚੱਲੀਏ ਦੁੱਖ। ਜੀਵਨ ਦੇ ਦੁੱਖ ਦਰਦ ਕੱਟੇ ਜਾਂਦੇ ਹਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ ਸੱਚੇ ਪਾਤਸ਼ਾਹ ਜੀ ਸਮਝਾਉਣਾ ਕਰ ਰਹੇ ਨੇ, ਨਾਨਕ ਜੀਵੇ ਹਰ ਗੁਣ ਗਾਏ। ਉਹ ਜਿਹੜਾ ਜੀਵਨ ਹੈ, ਜਿਹੜੀ ਜੀਵ ਇਸਤਰੀ ਹੈ, ਜਿਹੜਾ ਮਨ ਬੱਚਾ ਹੈ, ਉਹਨੂੰ ਮਹਿਸੂਸ ਹੁੰਦਾ ਵੀ ਆਖਾਂ ਜਿੱਥੇ ਆਖਦਾ ਉਸਤ ਕਰਨਾ ਜੀਵਨ ਹੈ, ਨਹੀਂ ਤਾਂ ਮਿੱਟੀ ਦੀ ਢੇਰੀ ਆ। ਸੋ ਅਕਾਲ ਪੁਰਖ ਵਾਹਿਗੁਰੂ ਜੀ ਫਿਰ ਉਸ ਜੀਵਨ ਨੂੰ ਆਪਣੇ ਦਰ 'ਤੇ ਨਵਾਜ ਲੈਂਦੇ ਹਨ। ਸੋ ਆਓ ਗੁਰੂ ਪਿਆਰੀ ਸਾਧ ਸੰਗਤ ਜੀ ਫਿਰ ਆਪਾਂ ਇੱਕ ਵਾਰ ਪਾਤਸ਼ਾਹ ਜੀ ਦਾ ਬਚਨ, ਸਿਰਫ ਪੜ੍ਹਨਾ ਹੀ ਨਹੀਂ ਹੁੰਦਾ, ਪੜ੍ਹ ਕੇ ਵਿਚਾਰਨਾ ਹੁੰਦਾ ਵੀ ਮੇਰਾ ਸਤਿਗੁਰੂ ਮੇਰੀ ਰਸਨਾ 'ਤੇ ਆ ਕੇ ਮੈਨੂੰ ਕੁਝ ਸਮਝਾ ਰਿਹਾ। ਕੀ ਸਮਝਾ ਰਹੇ ਨੇ ਪਾਤਸ਼ਾਹ? ਆਸਾ ਮਹੱਲਾ ਪੰਜਵਾਂ, ਅੰਨ ਦਿਨ ਮੂਸਾ ਲਾਜ ਟੁਕਾਈ, ਗਿਰਤ ਕੂਪ ਮੈਂ ਖਾਏ ਮਠਿਆਈ, ਸੋਚਤ ਸਾਚਤ ਰਹਿਣ ਵਿਹਾਨੀ, ਅਨਕ ਰੰਗ ਮਾਇਆ ਕੇ ਚਿਤਵਤ, ਕਬਹੂ ਨਾ ਸਿਮਰੈ ਸਾਰੰਗ ਪਾਣੀ, ਰਹਾਉ ਦੁਰਮ ਕੀ ਛਾਇਆ ਨਿਚਲ ਗ੍ਰਹਿ ਬਾਂਧਿਆ, ਕਾਲ ਕੈ ਫਾਸ ਸਕਤ ਸਰ ਸਾਧਿਆ, ਬਾਲੂ ਕਿਨਾਰਾ ਤਰੰਗ ਮੁਖ ਆਇਆ, ਸੋ ਥਾਨ ਮੂੜ ਨਿਚਲ ਕਰ ਪਾਇਆ, ਸਾਧ ਸੰਗ ਜਪਿਓ ਹਰ ਰਾਏ, ਨਾਨਕ ਜੀਵੈ ਹਰ ਗੁਣ ਗਾਏ, ਸਾਧ ਸੰਗ ਜਪਿਓ ਹਰ ਰਾਏ, ਨਾਨਕ ਜੀਵੈ ਹਰ ਗੁਣ ਗਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਸਾਧ ਸੰਗਤ ਜੀ ਸੱਚੇ ਪਾਤਸ਼ਾਹ ਜੀ ਸਮਝਾਉਣਾ ਕਰ ਰਹੇ ਹਨ, ਪਹਿਲਾਂ ਲੱਜ ਦੀ ਉਦਾਹਰਨ ਦੇ ਰਹੇ ਹਨ। ਗੁਰੂ ਪਿਆਰੀ ਸਾਧ ਸੰਗਤ ਜੀ ਉਸ ਤੋਂ ਬਾਅਦ ਰੇਤ ਦੀ ਆਪਾਂ ਨੂੰ ਉਦਾਹਰਨ ਦੇ ਕੇ ਸਮਝਾਉਣਾ ਕਰ ਰਹੇ ਹਨ, ਬਾਲੂ ਕਿਨਾਰੇ ਦੀ। ਔਰ ਸੱਚੇ ਪਾਤਸ਼ਾਹ ਜੀ ਸਮਝਾਉਣਾ ਕਰ ਰਹੇ ਹਨ ਕਿ ਮਾਇਆ ਦੇ ਰੰਗ ਦੇ ਵਿੱਚ ਹੀ ਸਾਰੀ ਖੇਡ ਚੱਲਦੀ ਹੈ, ਪਰ ਗੁਰਸਿੱਖਾਂ ਦੀ ਸੰਗਤ ਕਰਕੇ ਸਾਨੂੰ ਜਪਣਾ ਜ਼ਰੂਰ ਚਾਹੀਦਾ, ਫਿਰ ਹੀ ਜੀਵਨ ਦਾ ਲਾਹਾ ਹੈ, ਫਿਰ ਹੀ ਮਾਲਕ ਦੀ ਰਹਿਮਤ ਹੈ, ਫਿਰ ਹੀ ਉਹਦੀਆਂ ਬਖਸ਼ਾਂ ਦੇ ਪਾਤਰ ਬਣਦੇ ਹਾਂ। ਆਓ ਸੰਗਤੀ ਰੂਪ ਦੇ ਵਿੱਚ ਜੋ ਬਚਨ ਆਪਾਂ ਵਿਚਾਰੇ ਹਨ ਇਹਨਾਂ ਬਚਨਾਂ ਨੂੰ ਦ੍ਰਿੜ ਕਰੀਏ, ਤਾਂ ਕਿ ਸੱਚੇ ਪਾਤਸ਼ਾਹ ਜੀ ਜੋ ਸਮਝਾਉਣਾ ਕਰ ਰਹੇ ਹਨ ਕਿ ਜੀਵਨ ਕੋਈ ਸਦੀਵੀ ਕਾਲ ਲਈ ਰਹਿਣ ਵਾਲਾ ਨਹੀਂ ਆ, ਇਸ ਮਾਤ ਲੋਕ 'ਤੇ ਸਾਡਾ ਟਿਕਾਣਾ ਨਹੀਂ ਆ, ਪਰਲੋਕ ਦੇ ਰਹਿਣ ਵਾਲੇ ਹਾਂ, ਮਾਤ ਲੋਕ 'ਤੇ ਆਏ ਹਾਂ ਅਤੇ ਪਰਲੋਕ ਦੀ ਵਾਪਸੀ ਹੈ, ਰੋਜ਼ ਜਾਂਦੇ ਹਾਂ। ਪਰ ਗੁਰੂ ਪਿਆਰੀ ਸਾਧ ਸੰਗਤ ਜੀ ਸਵਾਸਾਂ ਦੇ ਹੁੰਦਿਆਂ ਆਪਣੇ ਘਰ ਆਉਣਾ ਜਾਣਾ ਬਣਾ ਲਈਏ। ਅਬਚਲ ਨਗਰ ਗੋਬਿੰਦ ਗੁਰੂ ਕਾ ਨਾਮ ਜਪਤ ਸੁਖ ਪਾਇਆ ਰਾਮ, ਉਹ ਅਬਚਲ ਨਗਰ ਜਿਹੜਾ ਚਲਾਏ ਮਾਲ ਨਹੀਂ ਆ, ਜਿੱਥੋਂ ਦਾ ਮਨ ਵਾਸੀ ਹੈ ਉੱਥੇ ਸਹਿਜ ਸੁਭਾਈ ਆਉਣਾ ਜਾਣਾ ਆਪਣੇ ਪਿਤਾ ਗੋਬਿੰਦ ਦੇ ਘਰ ਆਉਣਾ ਜਾਣਾ ਬਣਾ ਲਏ। ਉਹਦੇ ਲਈ ਆਓ ਇੱਕ ਦੂਸਰੇ ਦੀ ਆਵਾਜ਼ ਨਾਲ ਆਵਾਜ਼ ਮਿਲਾ ਕੇ
फिर आप स्वास ग्रास सिमरन करो जी शुरू। वाहिगुरु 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 वाहिगुरु।
ਵਾਹਿਗੁਰੂ ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸਲੋਕ ਪਵਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤ ਦਿਵਸ ਰਾਤ ਦੁਰਦਾਈ ਦਾਇਆ ਖੇਲੈ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਵਾਚੈ ਧਰਮੇ ਹਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨੀ ਨਾਮ ਤੇ ਆਇਆ ਗਏ ਮੁਸ਼ਕਤ ਕਾਲ ਨਾਨਕ ਤੇ ਮੁਖੇ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੂੰ ਪੈ ਅਰਦਾਸ ਜੀਉ ਪਿੰਡ ਸਭ ਤੇਰੀ ਰਾਸ ਤੁਮ ਮਾਤ ਪਿਤਾ ਹਮ ਬਾਰਕ ਤੇਰੇ ਤੁਮਰੀ ਕਿਰਪਾ ਮੈਂ ਸੁਖ ਕਨੇਰੇ ਕੋਈ ਨਾ ਜਾਣੇ ਤੁਮਰਾ ਅੰਤ ਉੱਚੇ ਤੇ ਉੱਚਾ ਭਗਵੰਤ ਸਗਲ ਸਮੱਗਰੀ ਤੁਮਾਰੇ ਸੂਤਰ ਤਾਰੀ ਤੁਮ ਤੇ ਹੋਏ ਸੋ ਆਗਿਆਕਾਰੀ ਤੁਮਰੀ ਗਤ ਮਿਤ ਤੁਮਹੀ ਜਾਣੀ ਨਾਨਕ ਦਾਸ ਸਦਾ ਕੁਰਬਾਨੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਅਰਦਾਸ ਇੱਕ ਓਂਕਾਰ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਹਰ ਸ਼੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੇਂ ਪ੍ਰਥਮ ਭਗਵਤੀ ਸਿਮਰ ਕਹਿ ਗੁਰੂ ਨਾਨਕ ਲਈ ਤਿਆਏ ਫਿਰੰਗਤ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਾਏ ਅਰਜਨ ਹਰਗੋਬਿੰਦ ਨੂੰ ਸਿਮਰੋ ਸ਼੍ਰੀ ਅਰਾਏ ਸ਼੍ਰੀ ਕ੍ਰਿਸ਼ਨ ਜੀ ਤੇ ਆਈਆ ਡਿਠੀਆਂ ਸਭ ਦੁੱਖ ਜਾਏ ਤੇਗ ਬਹਾਦਰ ਸਿਮਰੇ ਕਾ ਨੌਨੀ ਦਾਵੇ ਤਾਏ ਸਭ ਥਾਈ ਹੋਏ ਸਾਏ ਦਸਮ ਪਾਤਸ਼ਾਹ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਾਏ ਦਸਾਂ ਪਾਤਸ਼ਾਹੀ ਜਾਗਦੀ ਜੋਤ ਚਬਰ ਛਤਰ ਦੇ ਮਾਲਕ ਪ੍ਰਗਟ ਗੁਰਾਂਗੀ ਦੇ ਧੰਨ ਧੰਨ ਸਤਿਗੁਰੂ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰਕੇ ਖਾਲਸਾ ਜੀ ਬੋਲਣਾ ਜੀ। ਵਾਹਿਗੁਰੂ ਵਾਹਿਗੁਰੂ ਜੀਓ। ਪੰਜਾਂ ਪਿਆਰਿਆਂ ਚੌਂ ਸਾਹਿਬਜ਼ਾਦਿਆਂ 40 ਮੁਕਤਿਆਂ ਅੱਠੀਆਂ ਜੱਪੀਆਂ ਤੱਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਛਕਿਆ ਦੇਖ ਚਲਾਈ ਤੇਗ ਬਾਹੀ ਦੇਖ ਕੇ ਨਟ ਕੀਤਾ ਤਿੰਨਾਂ ਪਿਆਰਿਆਂ ਸੁਚਿਆਰਾਂ ਦੀ ਕਮਾਈ ਦਾ ਧਿਆਨ ਧਰਕੇ ਖਾਲਸਾ ਜੀ ਬੋਲਣਾ ਜੀ। ਵਾਹਿਗੁਰੂ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਸਿੱਧ ਤੇ ਬੰਦ ਬੰਦ ਕਟਾਈ ਕੋਪਰੀਆਂ ਲਾਹੀਆਂ ਚਰਕੀਆਂ 'ਤੇ ਚੜ੍ਹੇ ਤਨ ਆਰੇ ਨਾਲ ਚਲਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ ਤਿੰਨਾਂ ਦੀ ਕਮਾਈ ਦਾ ਧਿਆਨ ਧਰਕੇ ਖਾਲਸਾ ਜੀ ਬੋਲਣਾ ਜੀ। ਵਾਹਿਗੁਰੂ ਵਾਹਿਗੁਰੂ ਜੀ। ਪੰਜਾਂ ਤਖਤਾਂ ਸਵਤ ਗੁਰਦੁਆਰਿਆਂ ਦਾ ਧਿਆਨ ਧਰਕੇ ਖਾਲਸਾ ਜੀ ਬੋਲਣਾ ਜੀ। ਵਾਹਿਗੁਰੂ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚੇਤੇ ਆਵੇ ਚੇਤੇ ਆਵਨ ਕਾ ਸਦਕਾ ਸਰਬ ਸੁਖ ਹੋਵੇ ਜਾਂ ਖਾਲਸਾ ਜੀ ਸਾਹਿਬ ਤਾਂ ਤਾਂ ਰਚਿਆ ਰਹੇ ਦੇਖਤੇ ਫਤਿਹ ਬਿਰਜਗੀ ਪੈ ਪੰਥ ਕੀ ਜੀ ਸ੍ਰੀ ਸਾਹਿਬ ਜੀ ਸਹਾਈ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਵਾਹਿਗੁਰੂ ਵਾਹਿਗੁਰੂ ਜੀ। ਸੱਚੇ ਪਾਤਸ਼ਾਹ ਜੀ ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿ ਦਾਨ ਵਿਵੇਕ ਦਾਨ ਵਿਸਾ ਦਾਨ ਭਰੋਸਾ ਦਾਨ ਦਾਨਾ ਸਿੱਧਾ ਨਾਮ ਦਾਨ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਇਸ਼ਨਾਨ ਚੌਂਕੀਆਂ ਝੰਡੇ ਮੂੰਗੇ ਜੁਗ ਜੁਗ ਅਟਲ ਧਰਮ ਕਾ ਜੈਕਾਰ ਖਾਲਸਾ ਜੀ ਬੋਲਣਾ ਜੀ। ਵਾਹਿਗੁਰੂ ਵਾਹਿਗੁਰੂ। ਹੇ ਸੱਚੇ ਪਿਤਾ ਵਾਹਿਗੁਰੂ ਜੀਓ। ਸਿੱਖਾਂ ਦਾ ਮਨ ਨੀਵਾਂ ਮਤ ਉੱਚੀ ਮਤ ਪਤ ਦਾ ਰਾਖਾ ਵਾਹਿਗੁਰੂ। ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਾਹਿਤ ਤਾਰ ਜੀਓ ਸ਼੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਖੁੱਲ੍ਹੇ ਦਰਸ਼ਨ ਦੀਦਾਰੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ ਨਿਤਾਣਿਆਂ ਦੇ ਤਾਣ ਸਤਿਗੁਰੂ ਨਿਓਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ ਜੀਓ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ ਨਿਮਕੇ ਕਰ ਨਾਮ ਦੇ ਮੇਰਾ ਮਨ ਤਨ ਸ਼ੀਤਲ ਹੋਏ ਦੇ ਮਹਾਂ ਬਾਖ ਅਨੁਸਾਰ
ਕੋਟਨ ਕੋਟ ਧੰਨਵਾਦ ਸੱਚੇ ਪਾਤਸ਼ਾਹ ਜੋ ਆਪ ਜੀ ਸਮੂਹ ਸਿੱਖ ਸੰਗਤ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਰਬੱਤ ਦੇ ਭਲੇ ਦੇ ਲਈ ਜੀਵਨ ਦੀ ਚੜ੍ਹਦੀ ਕਲਾ ਲਈ ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ ਲਈ ਗੁਰਮਤਿ ਜੀਵਨ ਕਮਾਉਣ ਦੇ ਲਈ ਸੰਗਤੀ ਰੂਪ ਦੇ ਵਿੱਚ ਪਾਤਸ਼ਾਹ ਜੀ ਉਹ ਆਪ ਜੀ ਗੁਰਮੰਤਰ ਦਾ ਅਭਿਆਸ ਉਪਰੰਤ ਗੁਰਮਤਿ ਵਿਚਾਰਨ ਦਾ ਸੁਭਾਗ ਬਖਸ਼ਿਸ਼ ਕਰ ਰਹੇ ਹੋ ਕੋਟਨ ਕੋਟ ਧੰਨਵਾਦ ਇਹ ਸੱਚੇ ਪਿਤਾ ਵਾਹਿਗੁਰੂ ਜੀ ਹੋ ਆਪ ਜੀ ਅਪਾਰ ਬਖਸ਼ਿਸ਼ ਕਰ ਰਹੇ ਹੋ ਚਾਰ ਪੈਰ ਦਿਨ ਦੇ ਸੁੱਖਾਂ ਨਾਲ ਬਤੀਤ ਹੋਏ ਹਨ ਕੋਟਨ ਕੋਟ ਧੰਨਵਾਦ ਰਹਿਣ ਆਈ ਹੈ ਆਪ ਜੀ ਦੇ ਸ਼ੁਕਰਾਨੇ ਵਿੱਚ ਬਤੀਤ ਹੋਵੇ ਪ੍ਰਭਾਤ ਵੇਲੇ ਦਾ ਅੰਮ੍ਰਿਤ ਵੇਲਾ ਬਖਸ਼ਣਾ ਬਾਣੀ ਬਾਣੀ ਦਾ ਚਾਓ ਸੇਵਾ ਸਿਮਰਨ ਦੀ ਦਾਤ ਬਖਸ਼ਣੀ ਸੱਚੇ ਪਾਤਸ਼ਾਹ ਕਿਰਪਾ ਕਰਨੀ ਕਿਰਪਾ ਕਰਨੀ ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ ਦੇਹ ਰੋਗਤਾ ਬਖਸ਼ਣੀ ਕਾਰੋਬਾਰਾਂ ਵਿੱਚ ਵਾਧੇ ਬਖਸ਼ਣੇ ਗੁਰਮਤਿ ਜੀਵਨ ਜਾਂਚ ਬਖਸ਼ਿਸ਼ ਕਰਨੀ ਰੋਗੀਆਂ ਦੇ ਰੋਗ ਕੱਟਣੇ ਸੱਚੇ ਪਾਤਸ਼ਾਹ ਜੀ ਉਹ ਕਿਰਪਾ ਕਰਨੀ ਗੁਰਮੁਖਾਂ ਦੇ ਮਨਾਂ ਦੇ ਵਿੱਚ ਅਨੇਕਾਂ ਤਰ੍ਹਾਂ ਦੀਆਂ ਵਿਚਾਰਾਂ ਸੱਚੇ ਪਾਤਸ਼ਾਹ ਜੀ ਉਹ ਗੁਰਮਤਿ ਅਨੁਸਾਰ ਜੀਵਨ ਰੂਪੀ ਕਾਰਜ ਦੇ ਵਿੱਚ ਫਤਿਹ ਬਖਸ਼ਿਸ਼ ਕਰਨੀ ਪਾਤਸ਼ਾਹ ਜੀ ਇਸ ਵੇਲੇ ਦੀ ਅਰਦਾਸ ਅੱਖਰਾਂ ਦਾ ਵਾਧਾ ਘਾਟਾ ਭੁੱਲ ਚੁੱਕ ਮੁਆਫ ਕਰਨੀ ਸਰਬੱਤ ਦੇ ਕਾਰਜ ਰਾਸ ਕਰਨੇ ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚੇਤੇ ਆਵੈ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਹਰਾ ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇ ਜੋ ਪ੍ਰਭ ਕੋ ਮਿਲਵੋ ਚਾਹੈ ਖੋਜ ਸ਼ਬਦ ਮੈਲੇ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ ਖੁਆਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ ਹੋਏ ਵਾਹਿਗੁਰੂ ਨਾਮ ਜਹਾਜ਼ ਹੈ ਚੜ੍ਹੇ ਸੋ ਤਰੇ ਪਾਰ ਜੋ ਸ਼ਰਧਾ ਕਰ ਸੇਵਦੇ ਗੁਰ ਪਾਰ ਉਤਾਰਨ ਹਾਰ ਜੋ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ